अभी सवेर दे 6-7 बजे का टाइम हो गया, हमने उठे सीगे थोड़ा टाइम पहला, ते उठ के फ्रेश वगैरह हुए पहला, ते आगे अबे जल्दी बोल, कल सुबह पनवेल निकलना है। अगे जाके जिन्ना भी अगे तक जा होया मणिकरण तो आप उत्थे तक जावांगे, ते नाल दी नाल फिर ब्लॉग दे बने रहो। रितेश कहिंदा हुण फिर रूम चेंज कर लैणा आपां, जे किते गाहांगे तां उत्थे ही रुक जांगे। तो रूम करता खाली आपां ने, ओह चल गया नीचे, ते रूम दा दरवाजा लॉक करके आपां वी चलदे आं। ते बाहर दा व्यू दिन दे विच वधिया धुप चढ़ गई उहदे उपर, हुण अगे जाके देखांगे कित्थे स्टे हुंदी आ। ओह खड़ा है ओह तां, ते होटल जिथे आप रुके हुए थे KVS होलीडे एंड रिसोर्ट, वधिया रूम सर्विस थी इन्हां दी बंदियां दी। चल आ जा फिर, रात वाला अपना साथी बैठा है ना, हाँ रात वाला बैठा हुई, इन्हें रात दे दुध की पूरी स्मेल आई। हैलो, रात ये जंगल नू इधर वाले जंगल नू आप पूरा पार करके जिहड़ी वो सामने नदी चल रही है उधरली साइड गए सीगे, जिथे अपने ब्लॉग के अपने कॉफी वगैरह इंजॉय की थी बैठ के। तो ये पहाड़ दी एन बिल्कुल जड़ दे विच नदी सी, ये काफ़ी वधिया जगह थी। तो चलो हुण निकलते हैं फिर अगे नू, रखिए समान गड्डी दे विच। रूम चो निकल गया भी हुण, तो मणिकरण तो देखांगे तोश वाली साइड जाना है। तो आह देखो साइड ते सारे कैंप हाउस बने हुए रुकण वास्ते, वधिया माहौल आ, सारा सवेरे सवेरे ठंड का माहौल आ काफ़ी। कहने हिमालय पर्वत श्रृंखला, ओहो हो क्या व्यू आ देखो, आ पत्थर दे विचों कट के रोड कढ़िया होया पूरे पहाड़ दे विचों। ते आपां मणिकरण साहिब वाले रास्ते दे विच आ, ते मणिकरण साहिब दे कोल पुज के फिर तुहानूं उत्थे दा ही व्यू दिखाने आ, बाकी नज़ारे करदे रहो कसौल दे। भाफां उठ रहीआं आ, उह गर्म पाणी जिहड़ा जिथे चौल वाले जाने आ लंगर पकाया जांदा आ उह आ, ते इही व्यू आ मणिकरण साहिब दा। धुप का किन्ना चमकारा पैन लग्या होया, कुछ नहीं देखता है, यह बर्फ करके ज्यादा पैन लग्या होया। लै भी आ पुल पार करना अपने मणिकरण साहब वाला, एक बार पहला भी इधर करके गए सी। कई कई बार तो एक जगह तो खड्डे च बजती गड्डी है ना, खड्डा जी आ जाता। देखो भी नजारा पूरी किदा दी बर्फ पई हुई है, एक तो पूरे भरमे पहाड़ आ, ते कई ना पर टामी टामी जी बर्फ पई हुई, जिहड़ी टामी टामी वाली बर्फ आ देखो किन्नी सोहनी लगदी पई हुई, विच विच पहाड़ दिखदा विच विच बर्फ। लै भी यही कुछ व्यू आ, रूम छड़ता सीगा टाइम नाले फिर साजरी अज, ते हुण अगे मणिकरण तो अगे निकल गए तोश वाली साइड नूं, ते बर्फ हुण मिलनी शुरू हो गई इत्थे ते काफी। हे भगवान तेरी लीला अपरंपार है, इस बर्फ आजणगे ये उही बर्फ है जी पई थी कसौल दे विच भी, कसौल दे विच छेती पिंगल गई थी, इत्थे हजे बर्फ पई है पूरी उद्दी। तो हुण देखदे आ किते एक जगह बर्फ वाली जगह देख के रुकदे आ किते, आण दे सीधी पिछे, आण दे पिछे। अच्छा हमको सिखा रिया है, इत्थे बट के ला दे, चल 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 चल, परला टायर देख ली बाबा, परे वाला टायर देख ली, चल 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 चल, बस बस ला दे उरे बट के गड्डी। लो जी स्नो दे कोल पहुंच गए, आपां ने तुहानूं वादा कीता था भी दूजे ब्लॉग तुहानूं स्नो वल लैके चलांगे, हुण आपां उत्थे दे रूम छड्ड के आ गए सीगे, हुण इत्थे ही कमरा लवांगे, ते इत्थों ही ट्रैकिंग करांगे गाहां जिथे ज़्यादा स्नो पई हुई है। आ देखो सारी बर्फ ही बर्फ पई हुई है,
ਉਹ ਨੀਚੇ ਤੱਕ ਕਾਫੀ ਵਧੀਆ ਵਿਊ ਹੈ ਇੱਥੇ ਦਾ ਅਤੇ ਹੁਣ ਇੱਥੇ ਰੂਮ ਲੈਣ ਦੀ ਸਲਾਹ ਹੈ ਦੇਖਦੇ ਜੇ ਇੱਥੋਂ ਕੋਈ ਵਧੀਆ ਆਪਾਂ ਨੂੰ ਬਜਟ ਦੇ ਵਿੱਚ ਰੂਮ ਮਿਲ ਗਿਆ ਤਾਂ ਆਪਾਂ ਇੱਥੇ ਸਟੇਅ ਕਰ ਲੈਣੀ ਅੱਜ ਦੀ ਅਤੇ ਫਿਰ ਇੱਥੋਂ ਹੀ ਟਰੈਕਿੰਗ ਕਰਕੇ ਆਪਾਂ ਅੱਗੇ ਜਾਵਾਂਗੇ ਕਿਵੇਂ ਰਹੀ ਜ਼ਿੰਦਗੀ ਰਹੀ ਪਹਿਲੀ ਵਾਰ ਆਪਾਂ ਪਹਿਲਾਂ ਕਦੇ ਬਰਫ਼ ਨਹੀਂ ਦੇਖੀ ਹੈਗੀ ਅੱਜ ਆਪਾਂ ਪਹਿਲੀ ਵਾਰ ਆਏ ਹਾਂ ਕੌਣ ਹੈ ਇਹ ਲੋਕ ਕਹਾਂ ਸੇ ਆਤੇ ਹੈ ਬਰਫ਼ ਵਾਲੇ ਸੀਜ਼ਨ ਦੇ ਵਿੱਚ ਨਹੀਂ ਤਾਂ ਹਰ ਵਾਰ ਜਦ ਵੀ ਆ ਹੁੰਦਾ ਤਾਂ ਆਫ ਸੀਜ਼ਨ ਦੇ ਵਿੱਚ ਆ ਹੁੰਦਾ ਤਾਂ ਇਸ ਵਾਰ ਆਪਾਂ ਨੇ ਵਿੰਟਰ ਦੇ ਵਿੱਚ ਰਿਸਕ ਲੈ ਲਿਆ ਠੰਡ ਦੇ ਵਿੱਚ ਜੀ ਅਤੇ ਬਹੁਤ ਵਧੀਆ ਜਾਣੀ ਕਿ ਰਿਹਾ ਮੌਸਮ ਵੀ ਬਿਲਕੁਲ ਖਿੜਿਆ ਪਿਆ ਪੂਰਾ ਐਨ ਧੁੱਪ ਟਾਈਮ ਨਾਲ ਚੜ੍ਹੀ ਜਾਂਦੀ ਆ ਅਤੇ ਚੱਲਦੇ ਹਾਂ ਅੱਗੇ ਹੁਣ ਟਰੈਕਿੰਗ ਵਿੱਚ ਲੈ ਕੇ ਤੁਹਾਨੂੰ ਕਿਤੇ ਪਹਿਲਾਂ ਇੱਕ ਵਾਰ ਰੂਮ ਲੈ ਕੇ ਸਮਾਨ ਸੈੱਟ ਕਰ ਦਈਏ ਆਹ ਦੇਖੋ ਵੀ ਕਿੰਨਾ ਸੋਹਣਾ ਵਾਟਰਫਾਲ ਗਿਰਨ ਲੱਗਿਆ ਹੋਇਆ ਉਰੇ ਸਾਰੀ ਬਰਫ਼ ਪਿੰਗਲ ਪਿੰਗਲ ਕੇ ਆਉਂਦੀ ਲੱਗਿਆ ਹੋਇਆ ਮੈਂ ਕਿਹਾ ਚੱਲ ਮੈਂ ਇੱਧਰ ਮੜਿਆ ਬਰਫ਼ ਵਾਲੇ ਪਾਸੇ ਜਾ ਕੇ ਆਇਆ ਓਹੋ ਬੂਟ ਕਿੱਦਾਂ ਚ ਬੂਟ ਦੇਖੋ ਬਿਲਕੁਲ ਇੱਦਾਂ ਜੋੜਨੇ ਵਿੱਚ ਮਾਰੇ ਤੇ ਓਹੋ ਉੱਪਰ ਤੱਕ ਬਰਫ਼ ਏ ਬਰਫ਼ ਆ ਸਾਰੀ ਪਰ ਦੇਖਾਂਗੇ ਥੋੜ੍ਹੀ ਜਿਹੀ ਟਰੈਕਿੰਗ ਕਰਕੇ ਉਹ ਪਾਸੇ ਜਾਵਾਂਗੇ ਆਪਾਂ ਉੱਪਰ ਇੱਧਰ ਇੱਧਰ ਜਿੰਨੀ ਉਹ ਅਸੀਂ ਹੋਟਲ ਵਾਲੇ ਤੋਂ ਪੁੱਛਿਆ ਸੀਗਾ ਜਿਹਦੇ ਕੋਲ ਚਾਹ ਪੀਣ ਲੱਗੇ ਹਾਂ ਉਹ ਕਹਿੰਦਾ ਵੀ ਥੋੜ੍ਹਾ ਥੋੜ੍ਹਾ ਤੁਸੀਂ ਜੇ 2 ਕਿਲੋਮੀਟਰ ਵੀ ਗਾਹਾਂ ਜਾਊਂਗੇ ਕਹਿੰਦਾ ਅੱਗੇ ਬਰਫ਼ ਏ ਬਰਫ਼ ਆ ਸਾਰੀ ਕਹਿੰਦਾ ਫਿਰ ਦੇਖਾਂ ਗੱਡੀ ਉਰੇ ਖੜਾ ਕੇ ਅਸੀਂ ਟਰੈਕਿੰਗ ਕਰਕੇ ਗਾਹਾਂ ਜਾਵਾਂਗੇ ਜਿੱਥੇ ਤੱਕ ਜਾ ਹੋਇਆ ਜੇ ਰੂਮ ਸਟੇ ਇੱਥੇ ਹੋਈ ਤਾਂ ਸਹੀ ਆ ਨਹੀਂ ਤਾਂ ਫਿਰ ਆਪਣਾ ਦੇਖਦੇ ਕੀ ਹੁੰਦਾ ਹੁਣ ਨਾਲ ਦੀ ਨਾਲ ਜਾਣੀ ਕਿ ਪਲੈਨਿੰਗ ਨਾਲ ਦੀ ਨਾਲ ਹੁੰਦੀ ਆ ਮੌਕੇ 'ਤੇ ਹੀ ਪਹਿਲਾਂ ਕੁਛ ਵੀ ਡਿਸਾਈਡ ਨਹੀਂ ਹੁੰਦਾ ਟੂਰ ਦੇ ਵਿੱਚ ਇੱਦਾਂ ਹੀ ਆ ਜੋ ਆਪਾਂ ਡਿਸਾਈਡ ਕਰਾਂਗੇ ਉਹ ਕੁਛ ਹੁੰਦਾ ਨਹੀਂ ਔਰ ਜੋ ਨਹੀਂ ਡਿਸਾਈਡ ਕਰਦੇ ਉਹ ਸਾਰਾ ਕੁਛ ਹੀ ਹੁੰਦਾ ਆ ਅਤੇ ਚਲੋ ਠੀਕ ਆ ਦੇਖਦੇ ਹਾਂ ਹੁਣ ਅੱਗੇ ਦਾ ਹੁਣ ਲੱਗੇ ਸੀਗੇ ਰੁਕ ਕੇ ਚਾਹ ਚੂਹ ਪੀਣ ਅੱਗ ਚਲਾਈ ਸੀਗੀ ਉਰੇ ਅੱਗ ਉੱਗ ਸੇਕੀ ਥੋੜ੍ਹੀ ਜਿਹੀ ਠੰਡ ਬਹੁਤ ਹੀ ਅਤੇ ਬੈਠਦੇ ਉਰੇ ਚੇਅਰ 'ਤੇ ਦੇਖਦੇ ਹਾਂ ਬ੍ਰੈਡ ਆਮਲੇਟ ਆ ਰਿਹਾ ਆਪਣਾ ਨਾਲੇ ਚਾਹ ਫਿਰ ਪੀ ਕੇ ਦੇਖਦੇ ਹਾਂ ਲਈ ਫੂਡ ਆ ਗਿਆ ਆਪਣਾ ਚਾਹ ਵਗੈਰਾ ਪੀ ਕੇ ਦੇਖੀਏ ਚੈੱਕ ਕਰਕੇ ਮਾੜੇ ਜਿਹੇ ਕਿੱਦਾਂ ਦਾ ਬਣਾਇਆ ਹੋਇਆ ਬਿਸਮਿਲ੍ਲਾ ਰਹਿਮਾਨ ਰਹੀਮ ਆਹ ਦੇਖੋ ਵਿਚਾਰੇ ਇੱਥੇ ਲੇਡੀਜ਼ ਕਿੱਦਾਂ ਸਮਾਨ ਲੈ ਕੇ ਜਾ ਰਹੀਆਂ ਉੱਪਰ ਨੂੰ ਉਚਾਈ 'ਤੇ ਉੱਪਰ ਲੈ ਕੇ ਜਾਣਾ ਇਹਨੇ ਆਪਣੇ ਘਰਾਂ ਤੱਕ ਅਤੇ ਸਾਰਾ ਕਿੰਨੀ ਦਿੱਕਤ ਆਉਂਦੀ ਹੈ ਇਹਨੂੰ ਉਰੇ ਆਪਾਂ ਘੁੰਮਣ ਆਉਂਦੇ 2-4 ਦਿਨ ਵਾਸਤੇ ਆਪਾਂ ਨੂੰ ਨਹੀਂ ਇੰਨਾ ਫੀਲ ਹੁੰਦਾ ਜਿਹੜੇ ਇੱਥੇ ਪੱਕੇ ਰਹਿੰਦੇ ਉਹਨਾਂ ਨੂੰ ਬੜੀ ਦਿੱਕਤ ਹੈ ਇਸ ਚੀਜ਼ ਦੀ ਕਰਕੇ ਜਾਵਾਂਗੇ ਜਿੰਨਾ ਅੱਗੇ ਤੱਕ ਜਾ ਹੋਇਆ ਇੱਥੇ ਦੇ 4-5 ਕਿਲੋਮੀਟਰ ਦੱਸਦਾ ਸੀਗਾ ਬੰਦਾ ਕਿ ਕਲਗਾ ਵਿਲੇਜ ਆ ਕਹਿੰਦਾ ਉੱਥੇ ਦੀ ਟਰੈਕਿੰਗ ਕਰ ਸਕਦੇ ਹੋ ਤੁਸੀਂ ਅਤੇ ਦੇਖਦੇ ਹਾਂ ਅਗਰ ਉੱਥੇ ਤੱਕ ਪਹੁੰਚ ਹੋਏ ਤਾਂ ਠੀਕ ਆ ਨਹੀਂ ਤਾਂ ਅਸੀਂ ਰਾਸਤੇ ਵਿੱਚ ਤੁਰੇ ਹੋਏ ਹਾਂ ਮੇਨ ਰੋਡ ਦੇ ਉੱਪਰ ਹੀ ਹਾਂ ਸਾਰੇ ਪਾਸੇ ਬਰਫ਼ ਏ ਬਰਫ਼ ਆ ਚੱਲਦੇ ਜਿੱਥੇ ਤੱਕ ਜਾ ਹੋਇਆ ਵਾਹ ਜੀ ਵਾਹ ਇੱਧਰ ਦਾ ਵਿਊ ਦੇਖੋ ਇਹੀ ਰਸਤਾ ਜੇ ਆਪਾਂ ਜਾਵਾਂਗੇ ਉਹ ਅੱਗੇ ਤੋਂ ਘੁੰਮ ਕੇ ਆਉਣਾ ਆ ਜੇ ਆਪਾਂ ਇੱਥੋਂ ਦੇਖਦੇ ਹਾਂ ਤਾਂ ਆ ਗਿਆ ਘੁੰਮ ਕੇ ਆਪਣੇ ਉੱਪਰ ਭਾਈ ਸਾਹਿਬ ਕੁਝ ਜ਼ਿਆਦਾ ਨਹੀਂ ਹੋ ਗਿਆ ਜੀ ਮਤਲਬ ਕੁਝ ਵੀ ਅਤੇ ਦੇਖਦੇ ਇੱਥੇ ਤਾਂ ਚੜ੍ਹ ਕੇ ਦੇਖੀਏ ਜੇ ਇੱਥੋਂ ਚੜ੍ਹ ਹੁੰਦਾ ਇੱਧਰੋਂ ਟਰਾਈ ਕਰਕੇ ਦੇਖੀਏ ਬਾਬਾ ਇੱਕ ਵਾਰ ਇੱਥੋਂ ਸ਼ੋਰਟਕੱਟ ਲੈ ਕੇ ਦੇਖਦੇ ਉੱਪਰ ਦਾ ਉਹ ਉੱਥੇ ਚੱਲ ਜਾਣਾ ਆਪਣੇ ਉੱਪਰ ਰਿਸਕ ਆ ਬਾਬਾ ਰਿਸਕ ਆ ਐ ਕਰਕੇ ਪੈਰ ਫਸਾ ਹੋਏ ਲੋਕ ਲੈ ਵੀ ਉਹ ਉੱਥੇ ਤੇ ਚੜ੍ਹ ਕੇ ਆਏ ਥੱਲੇ ਤੇ ਕਾਫੀ ਰਿਸਕ ਸੀਗਾ ਬੜੇ ਖਤਰਨਾਕ ਲੋਕ ਪੁਰਾਣਾ ਦਰਖਤ ਖੜਾ ਹੋਊਗਾ ਇਹ ਬੱਲੇ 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 ਆਪਾਂ ਬਹੁਤ ਰਿਸਕ ਲਿੱਤਾ ਉਹਦੇ ਕਿੱਥੇ ਸਿੱਧੀ ਢਲਾਣ ਆ ਥੱਲੇ ਨੂੰ ਹਨਾ ਗੱਬੇ ਨੂੰ ਆ ਕੇ ਪੰਗਾ ਪੈ ਗਿਆ ਤਾਂ ਸੱਪ ਦੇ ਮੂੰਹ 'ਚ ਗੋਲ ਕਰਲੀ ਵਾਲਾ ਕੰਮ ਹੋ ਗਿਆ ਤਾਂ ਲੈ ਵੀ ਉੱਥੇ ਚੜ੍ਹ ਕੇ ਬੈਠਦੇ ਹਾਂ ਥੋੜ੍ਹੀ ਦੇਰ ਨੇਚਰ ਨੂੰ ਦੇਖਦੇ ਹਾਂ ਇੱਥੇ ਤੇ ਬੈਠ ਕੇ ਭੰਗੜਾ ਬਾਈ ਭੰਗੜਾ ਉਹ ਬੱਲੇ ਤੂੰ ਤਾਂ ਚੜ੍ਹ ਗਿਆ ਤਾਂ ਭੰਗੜਾ ਬੰਨ ਮੈਂ ਕਿਵੇਂ ਚੜ੍ਹਨਾ ਲੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਲਾਈਕ ਕਰ ਦਿਆ ਕਰੋ ਵੀਡੀਓ ਦੇਖੋ ਕਿੱਡਾ ਬੜਾ ਰਿਸਕ ਆ ਲਈ ਮੈਂ ਇੱਧਰ ਨੂੰ ਰਾਸਤਾ ਦੇਖਣ ਆਇਆ ਸੀਗਾ ਨੀਚੇ ਅਤੇ ਰਕੇਸ਼ ਉੱਪਰ ਹੀ ਬੈਠਾ ਆ ਮੈਂ ਕਿਹਾ ਸ਼ਾਇਦ ਇੱਥੇ ਤਾਂ ਰਾਸਤਾ ਨੀਚੇ ਨੂੰ ਸਿੱਧਾ ਉੱਤਰ ਜਾਵੇ
ਥੋੜ੍ਹਾ ਜਿਹਾ ਨੇੜੇ ਪੈ ਜਾਊਗਾ ਆਪਾਂ ਨੂੰ ਜਾਣ ਦੇ ਵਕਤ ਟਰੈਕਿੰਗ ਦੇ ਵਿੱਚ, ਅਤੇ ਬਹੁਤ ਵਧੀਆ ਆ। ਮੈਂ ਕਹਿੰਦਾ ਪੈਦਲ ਸਫ਼ਰ ਕਰਨ ਦਾ ਨਜ਼ਾਰਾ ਪਹਾੜਾਂ ਵਿੱਚ ਵੱਖਰਾ ਹੀ ਆ। ਅਗਰ ਪੈਦਲ ਸਫ਼ਰ ਨਹੀਂ ਕੀਤਾ ਪਹਾੜਾਂ ਦੇ ਵਿੱਚ ਤਾਂ ਕੁਛ ਨਹੀਂ ਕੀਤਾ। ਗੱਡੀ ਵਿੱਚ ਆਓ, ਬਾਈਕ 'ਤੇ ਆਓ, ਉਹ ਮਜ਼ਾ ਨਹੀਂ ਹੈਗਾ ਜਿਹੜਾ ਪੈਦਲ ਚੱਲਣ ਦਾ ਆਉਂਦਾ ਆ। ਬੰਦਾ ਬਿਲਕੁਲ ਨੇਚਰ ਨੂੰ ਦੇਖਦਾ ਹੋਇਆ ਕਰੀਬ ਤੋਂ ਫਿਰ ਜਾਂਦਾ ਆ ਪੈਦਲ, ਅਤੇ ਇਹੀ ਕੁਛ ਆ। ਹੁਣ ਦੇਖਦੇ ਹਾਂ, ਕਸੌਲ ਵਿੱਚ ਜਾ ਕੇ ਦੁਬਾਰਾ ਰੂਮ ਲੈਣਾ ਪੈਣਾ ਆ। ਇੱਥੇ ਤਾਂ ਠੰਡ ਜ਼ਿਆਦਾ ਹੋ ਜਾਣੀ ਹੈ, ਕਸੌਲ 'ਚ ਰਾਤ -4 ਟੈਂਪਰੇਚਰ ਹੋ ਗਿਆ, ਤਾਂ ਅਗਰ ਇੱਥੇ ਰੁਕੇ ਤਾਂ ਇੱਥੇ ਤਾਂ ਕਾਫੀ ਜ਼ਿਆਦਾ ਹੋ ਜਾਣਾ। ਚਲੋ ਹੁਣ ਸਿੱਧਾ ਘਰੇ ਜਾ ਕੇ ਰੁਕਣਾ, ਹੁਣ ਕੋਈ ਕਸੌਲ ਨਹੀਂ ਹੈਗਾ। ਲੈ ਵੀ ਇੱਥੇ ਹੁਣ 2-3 ਕਿਲੋਮੀਟਰ ਦੀ ਟਰੈਕਿੰਗ ਕਰਕੇ ਅੱਗੇ ਤੱਕ ਪਹਾੜਾਂ ਤੱਕ ਵਧੀਆ ਵਧੀਆ ਵਿਊ ਦੇਖ ਕੇ ਅਤੇ ਜਿੰਨੇ ਕੁ ਵੀ ਹੋ ਸਕੇ ਆਪਣੇ ਕੈਮਰੇ 'ਚ ਕੈਪਚਰ ਕੀਤੇ, ਅਤੇ ਹੁਣ ਵਾਪਸ ਜਾ ਰਹੇ ਹਾਂ। ਦੇਖਦੇ ਹਾਂ ਜਾ ਕੇ ਹੁਣ ਕਿੱਥੇ ਰੂਮ ਲੈਂਦੇ ਹਾਂ, ਰੂਮ ਲੈ ਕੇ ਦੇਖਦੇ ਹਾਂ, ਫਿਰ ਫਰੈਸ਼ ਫਰੂਸ਼ ਹੁੰਦੇ ਹਾਂ, ਕੁਛ ਖਾਂਦੇ ਪੀਂਦੇ ਹਾਂ, ਭੁੱਖ ਲੱਗੀ ਹੈ ਦੁਪਹਿਰ ਤੋਂ ਵੀ ਨਹੀਂ ਕੁਛ ਖਾਧਾ ਆਪਣਾ ਖਾਣ, ਅਤੇ ਹੁਣ ਜਾ ਕੇ ਦੇਖਦੇ ਹਾਂ। ਲੈ ਵੀ ਉੱਥੋਂ ਆ ਗਏ ਸੀਗੇ, ਫਿਰ ਕਾਫੀ ਟਾਈਮ ਲੱਗ ਗਿਆ ਤਾਂ ਉੱਥੇ, ਅਤੇ ਉੱਥੋਂ ਆ ਕੇ ਫਿਰ ਆਪਣਾ ਘੁੰਮ ਫਿਰ ਕੇ, ਅਤੇ ਹੁਣ 12:40 ਦਾ 12:45 ਇੰਨੇ ਕੁ ਤਾਂ ਕੁਛ ਟਾਈਮ ਹੋ ਗਿਆ, ਅਤੇ ਅਸੀਂ ਫਿਰ ਸਵੇਰੇ ਰੂਮ ਤਾਂ ਆਪਣਾ ਉੱਥੇ ਜਿੱਥੇ ਫਿਰ ਰਾਤ ਸਟੇਅ ਕੀਤੀ ਸੀਗੀ ਉਹ ਰੂਮ ਛੱਡ ਦਿੱਤਾ ਤਾਂ ਸਵੇਰੇ, ਅਤੇ ਹੁਣ ਦੁਬਾਰਾ ਆਪਾਂ ਨੇ ਆ ਕੇ ਇੱਥੇ ਕਸੌਲ ਵਿੱਚ ਇੱਕ ਨਿਊ ਰੂਮ ਲਿੱਤਾ ਹੈ, ਉਹਦੇ ਵਿੱਚ ਹੁਣ ਸਟੇਅ ਕੀਤੀ ਆ। ਉਹਦਾ ਰਿਵਿਊ ਵੀ ਤੁਹਾਨੂੰ ਇੱਕ ਵਾਰ ਕਰਾ ਦਿੰਦੇ ਹਾਂ, ਅਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ। ਇਹ ਕੁਛ ਉੱਧਰੋਂ ਬਾਹਰ ਆਉਣ ਦਾ ਰਸਤਾ ਹੈ, ਉੱਥੇ ਆਪਣਾ ਰੂਮ ਨੰਬਰ 101 ਸੀਗਾ, ਅਤੇ ਇੱਥੇ ਸ਼ਾਇਦ ਇੱਥੇ ਲੈ 202 ਆ, ਅਤੇ ਸਮਾਨ ਸਮੂਨ ਆਪਣੀ ਸੈਟਿੰਗ ਕਰਤੀ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ, ਅਤੇ ਹੁਣ ਦੇਖਦੇ ਹਾਂ ਰੋਟੀ ਵਗੈਰਾ ਔਡਰ ਕੀਤੀ ਆ। ਸਵੇਰ ਦਾ ਹਲਕਾ ਫੁਲਕਾ ਹੀ ਕੁਛ ਖਾਧਾ ਹੋਇਆ ਸੀਗਾ, ਜ਼ਿਆਦਾ ਕੁਛ ਖਾਧਾ ਵੀ ਨਹੀਂ, ਅਤੇ ਟਾਕੀ ਦੇ ਵਿੱਚੋਂ ਬਾਹਰ ਦਾ ਵਿਊ ਇੱਧਰ ਦਾ। ਇੱਧਰ ਵੀ ਸਨੋਅ ਪਈ ਆ, ਆਪਾਂ ਇੱਧਰ ਵੈਸੇ ਉਹ ਜਿਹੜੀ ਸਾਹਮਣੇ ਵਾਲੀ ਵਾਈਟ ਕਲਰ ਦੇ ਪਹਾੜ ਦੇਖਦੇ ਹਾਂ, ਆਪਾਂ ਉੱਧਰ ਜਾ ਕੇ ਆਏ ਸੀਗੇ ਸਨੋਅ 'ਚ, ਉੱਧਰ ਜ਼ਿਆਦਾ ਆ। ਇੱਧਰ ਤਾਂ ਕਾਫੀ ਉੱਚਾਈ ਆ ਪਹਾੜ ਦੀ। ਬਸ ਇਹੀ ਕੁਛ ਆ। ਇੱਧਰ ਪਾਰਕਿੰਗ ਹੈ ਇਹਦੀ ਹੋਟਲ ਦੀ, ਵਧੀਆ ਹੋਟਲ ਹੈ, ਜਾਣੀ ਕਿ ਬਜਟ ਵਿੱਚ ਮਿਲ ਗਿਆ ਆਪਾਂ ਨੂੰ। ਜ਼ੋਰ ਸੇ ਬੋਲ ਕੇ ਲੋਗੋ ਕੋ ਸਕੀਮੇ ਬਤਾ ਦੇ। ਰੂਮ ਬਹੁਤ ਵਧੀਆ ਮਿਲ ਗਿਆ ਆਪਾਂ ਨੂੰ, ਅਤੇ ਉਹਦੇ ਨਾਲ ਖੁੱਲ੍ਹਾ ਵੀ ਆ। 3:45-4 ਵਜੇ ਦਾ ਟਾਈਮ ਹੋ ਗਿਆ, ਅਤੇ ਹੁਣ ਮਾਰਕੀਟ ਵੱਲ ਜਾ ਕੇ ਆਏ ਸੀਗੇ। ਰਕੇਸ਼ ਨੇ ਕੋਈ ਸ਼ੋਪਿੰਗ ਵਗੈਰਾ ਕਰਨੀ ਸੀਗੀ, ਉਹਨੇ ਪਤਾ ਨਹੀਂ ਕੁਛ ਲੈਣਾ ਤਾਂ ਘਰ ਵਾਸਤੇ, ਅਤੇ ਉਹ ਲੈ ਕੇ ਆਏ ਜਾ ਕੇ, ਅਤੇ ਹੁਣ ਥਕਾਵਟ ਵੀ ਕਾਫੀ ਹੋ ਗਈ ਸੀਗੀ। ਹੁਣ ਆ ਕੇ ਰੂਮ 'ਚ ਬੈਠੇ ਸੀਗੇ, ਚਾਹ ਚੂ ਵੀ ਖੇਡੇ ਹਾਂ, ਅਤੇ ਆਪਣੇ ਜੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਇਹਦੇ ਕਰਕੇ ਆਪਾਂ ਨੇ ਇੱਥੇ ਐਂਡ ਕਰ ਦੇਣਾ ਇਹਦਾ। ਅਤੇ ਫਿਲਹਾਲ ਹੁਣ ਮੈਂ ਇੱਥੇ ਬੈਠਾ ਸੀਗਾ, ਇੱਥੇ ਦੇ ਇੱਕ ਟਾਕੀ ਦੇ ਵਿੱਚ ਬਹੁਤ ਸੋਹਣਾ ਵਿਊ ਆਉਂਦਾ, ਤਾਂ ਉਹ ਵਿਊ ਆਪਾਂ ਤੁਹਾਨੂੰ ਦਿਖਾ ਕੇ ਨਾਲੇ ਵੀਡੀਓ ਐਂਡ ਕਰ ਦੇਣਾ। ਇਹ ਵਿਊ ਆ ਰਿਹਾ ਟਾਕੀ ਦੇ ਵਿੱਚੋਂ ਬਿਲਕੁਲ। ਅਤੇ ਚਲੋ ਠੀਕ ਹੈ, ਫਿਰ ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ।